तुम थक गई होंगी, आराम कर ले, फिर गल करते हैं। नहीं नहीं, मैं ठीक हाँ। जे तुहानू नींद आ रही है तो तुसी सो सकते हो। मैनू तो आदत है, घंटे तक मैनू कंस्ट्रक्शन साइट ते खड़ा होना पैंदा है, इसलिए हुन दिक्कत हुंदी ही नहीं। चलो कोई तो फायदा होया। मतलब कुछ नहीं, तो कुछ होर दसो अपने कम दे बारे च। आ कोई एहो जी चीज जेड़ी सब तो अड ते अलग होवे। मैं कुछ समझया नहीं। मेरे कहन दा मतलब है कि तुहाडा बाहर आना जाना तो लगे रहिंदा है, इसलिए दसन दे लई कहानियां भी बहुत होनगियां, फिर उस दे विचो ही एक मैनू सुना दियो। हां, एहो जा तो कुछ नहीं। की होया? नहीं, एहो जी कोई गल नहीं, करूं सीधा कंस्ट्रक्शन साइट अते उत्थों दोबारा करे बस। लाइफ तो काफी बोरिंग है। चलो कोई ना, एक गल दसो, पूता या चुड़ाला ते ता विश्वास कर दे ही हो ना? ओ नहीं नहीं। इंज तुसी घबरा क्यों गए? हाँ, लगदा है बहुत मनदे हो तुसी पूत अते चुड़ैला नू। नहीं नहीं, ये गल नहीं है। मैनू पता है कि एहो जा कुछ नहीं हुंदा, मैं ता बस ए वेख रही सी कि तुहानू की लगदा है, क्योंकि मैं भी इन्हां ते विश्वास नहीं करदी, अते मेरे हिसाब नाल ता ए सब कुछ अंधविश्वास है। अंधविश्वास ता नहीं, पर मैं मानदा हां। ओहो, तुसी ता बहुत सीरियस होगे, मैं ता तुहाडे नाल मजाक कर रही सी। मैं मजाक नहीं कर रहा। लगदा है तुहाडे नाल काफी डरावना जा कुछ होया है। मैनू भी दसो। दसो ना। ओ अज रहन दो, फिर कदे दसूंगा। ओहो, जदों एहो जा कुछ हो जूगा उदों दसोगे ये सब? हम मैं प्रीति नूं दस दवां? नहीं, जे दस दिता ता बहुत दिक्कत हो जाओगी, रहन ही दिंदा हां। ओहो, की होया? केड़ी सोचा विच पै गए तुसी? ओ ना ना ना, कुछ नहीं कुछ नहीं। लगदा है कोई बहुत जरूरी गल है, ऐस करके तुसी मैनू दस नहीं रहे। नहीं, एहो जा कुछ भी नहीं है। ता फिर दसो। दस ही दिना हां। ता एक बार अरमान एक सिविल इंजीनियर सी, ओदा काम ज्यादातर खाली थावां ते हुंदा सी। ओह आपदे काम करके अक्सर बाहर जांदा रहिंदा सी। व्याह दे दिन ओदी बोटी प्रीति ने उस तों कुछ एहो जा पुछ लिया जो खुद नूं दसन तों रोक ना पाया। ये गल ओदों दी है जदों उन्हूं एक जंगल दे विच कंस्ट्रक्शन दा काम मिलिया सी, जिस लई ओह उस जंगल दे विच बंदियां नूं मिलन दे लई गया सी। जे आपां इत्थे रेस्टोरेंट दा काम शुरू कर दईए तां 7 महीने तां लग ही जाणगे। सानू इस तों कोई दिक्कत नहीं, तुसी एक काम जल्दी शुरू कर दो बस। हाँ, काम अगले हफ्ते तो शुरू हो जाऊगा, बस मैं कुछ डिजाइन तैयार करने ने, उस तों बाद ही मैं इत्थे काम शुरू करवा दूंगा। काम नूं फाइनल करके सारे उत्थों जान लगे, उदों ही अरमान दी नज़र एक पिंड वाले ते पई जिहड़ा उन्हां दीआं गल्लां नूं लुक के सुन रहा सी। उन्हूं देख के अरमान ने उन्हूं आपदे कोल बुलाया। ओ भाई, तुसी लुक क्यों रहे हो? जे कोई गल करनी है तां कर लो। नहीं नहीं साहब जी, ओ ता मैं। गल की है, तू घबरा क्यों रहा है? मैं सुनिया है कि तुसी इत्थे कोई काम शुरू करने वाले हो। हाँ, काम अगले हफ्ते तो ही शुरू हो जाऊगा, अते तुसी घबराओ ना, असी सारियां गल्लां दा ध्यान रख्या है ताकि तुहानू सारियां नू कोई तकलीफ ना होवे, अते इत्थे दे ज्यादा दरख्तां नू नुकसान भी ना होवे। मैनू डर साडा नहीं साहब जी, मैनू तां डर तुहाडा है। मतलब जी, असी तां शाम होण तों बाद इस जंगल दे विच आउंदे ही नहीं। पर क्यों? अरमान नू इह गल बिलकुल भी समझ नहीं आ रही सी कि पिंड वाले इह क्यों बोल रहे सी। उदों ही पुछण ते उन्हां ने दस्या कि इस पिंड विच इक चुड़ैल है जिहड़ी शाम हुंदे ही बंदियां नूं आपदा शिकार बना लैंदी है। जो सुन के अरमान बोलिया, कि तुसीं इन्हां गल्लां ते विश्वास करदे हो? साहब जी की गल, तुसीं हस रहे हो? हसाना तां की करां,
ਤੁਸੀਂ ਪਿੰਡ ਵਾਲੇ ਬਹੁਤ ਜਲਦੀ ਬੇਵਕੂਫ ਬਣ ਜਾਂਦੇ ਹੋ। ਠੀਕ ਹੈ ਸਾਹਿਬ ਜੀ, ਜੇ ਤੁਸੀਂ ਮੰਨਣਾ ਹੈ ਤਾਂ ਮੰਨੋ, ਨਹੀਂ ਤਾਂ ਤੁਹਾਡੀ ਮਰਜ਼ੀ। ਮੇਰਾ ਤਾਂ ਕੰਮ ਸੀ ਤੁਹਾਨੂੰ ਦੱਸਣਾ, ਜੇ ਕੋਈ ਦਿੱਕਤ ਹੋਵੇ ਤਾਂ ਫਿਰ ਨਾ ਬੋਲਿਓ ਕਿ ਅਸੀਂ ਤੁਹਾਨੂੰ ਸਭ ਕੁਝ ਦੱਸਿਆ ਨਹੀਂ। ਪਿੰਡ ਵਾਲੇ ਦੀ ਗੱਲ ਸੁਣ ਕੇ ਅਰਮਾਨ ਨੂੰ ਬਹੁਤ ਹਾਸਾ ਆ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਕਿ ਸ਼ਾਇਦ ਉੱਥੇ ਕੰਮ ਨਾ ਹੋ ਸਕੇ, ਇਸ ਲਈ ਪਿੰਡ ਵਾਲੇ ਕਹਾਣੀ ਬਣਾ ਰਹੇ ਨੇ। ਗੱਲ ਨੂੰ ਅਣਗਹਿਲੀ ਜਿਹੀ ਕਰਕੇ ਅਰਮਾਨ ਉੱਥੋਂ ਚਲਾ ਗਿਆ ਅਤੇ ਅਗਲੇ ਹੀ ਦਿਨ ਉਹ ਜਾਣਕਾਰੀ ਲੈਣ ਦੇ ਲਈ ਉੱਥੇ ਪਹੁੰਚ ਗਿਆ। ਸਭ ਕੁਝ ਤਿਆਰ ਤਾਂ ਹੋ ਗਿਆ ਹੈ, ਇੱਕ ਵਾਰ ਜਗ੍ਹਾ ਦੇਖ ਲਵਾਂ ਤਾਂ ਕਿ ਲੇਬਰ ਨੂੰ ਚੰਗੀ ਤਰ੍ਹਾਂ ਸਮਝਾ ਸਕਾਂ। ਇਹ ਧੁੱਪ ਤਾਂ ਬਹੁਤ ਹੋ ਗਈ ਹੈ, ਲੰਚ ਕਰਕੇ ਥੋੜ੍ਹੀ ਰੈਸਟ ਕਰ ਲੈਂਦਾ ਹਾਂ, ਜਦੋਂ ਗਰਮੀ ਘੱਟ ਜਾਊਗੀ ਫਿਰ ਦੇਖੂੰਗਾ। ਅਰਮਾਨ ਗੱਡੀ ਦੇ ਵਿੱਚ ਬਹਿ ਕੇ ਰੋਟੀ ਖਾਣ ਲੱਗਿਆ ਅਤੇ ਉਸ ਤੋਂ ਬਾਅਦ ਉਹਨੇ ਥੋੜ੍ਹਾ ਟਾਈਮ ਰੈਸਟ ਕੀਤੀ। ਜਿਵੇਂ ਹੀ ਸ਼ਾਮ ਹੋ ਗਈ ਅਰਮਾਨ ਆਪਦੀ ਗੱਡੀ ਵਿੱਚੋਂ ਨਿਕਲਿਆ। ਹੁਣ ਇੱਕ ਵਾਰ ਪੂਰੀ ਜਗ੍ਹਾ ਦੇਖ ਲੈਂਦਾ ਹਾਂ। ਜਗ੍ਹਾ ਨੂੰ ਦੇਖਦੇ ਦੇਖਦੇ ਰਾਤ ਹੋ ਗਈ ਪਰ ਅਰਮਾਨ ਹਲੇ ਤੱਕ ਉੱਥੇ ਹੀ ਸੀ। ਬਹੁਤ ਦੇਰ ਹੋ ਗਈ ਹੈ, ਮੈਨੂੰ ਘਰ ਜਾਣਾ ਚਾਹੀਦਾ ਹੈ। ਅਰਮਾਨ ਗੱਡੀ ਸਟਾਰਟ ਕਰਨ ਲੱਗਿਆ ਪਰ ਉਹਦੀ ਗੱਡੀ ਸਟਾਰਟ ਨਹੀਂ ਹੋਈ। ਉਹ ਹੁਣ ਇਹਨੂੰ ਕੀ ਹੋ ਗਿਆ? ਅਤੇ ਉਦੋਂ ਹੀ ਅਚਾਨਕ ਜੰਗਲ ਦੇ ਸਾਰੇ ਜਾਨਵਰਾਂ ਦੀ ਆਵਾਜ਼ ਇਕੱਠੀ ਆਉਣ ਲੱਗੀ। ਇਹ ਇੰਨਾ ਰੌਲਾ ਕਿਵੇਂ ਪੈ ਰਿਹਾ ਹੈ? ਕਿਤੇ ਕੋਈ ਜੰਗਲ ਦੇ ਵਿੱਚ ਗੜਬੜ ਤਾਂ ਨਹੀਂ? ਅਰਮਾਨ ਬਹੁਤ ਡਰ ਗਿਆ। ਹੁਣ ਇਹ ਕਾਫੀ ਦੇਰ ਤੱਕ ਗੱਡੀ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਸਟਾਰਟ ਨਹੀਂ ਹੋਈ। ਅਤੇ ਉਦੋਂ ਹੀ ਉਹਦੀ ਨਜ਼ਰ ਸਾਹਮਣੇ ਪਈ। ਗੱਡੀ ਦੇ ਸਾਹਮਣੇ ਇੱਕ ਅਜੀਬ ਜਿਹਾ ਧੂੰਆਂ ਬਣ ਰਿਹਾ ਸੀ ਅਤੇ ਧੂੰਆਂ ਹੋਰ ਵੱਧਦਾ ਜਾ ਰਿਹਾ ਸੀ। ਅਰਮਾਨ ਨੂੰ ਆਪਦੇ ਸਾਹਮਣੇ ਕੁਛ ਵੀ ਨਹੀਂ ਦਿਸ ਰਿਹਾ ਸੀ ਅਤੇ ਪਹਿਲੀ ਵਾਰ ਅਰਮਾਨ ਦੀ ਡਰ ਦੇ ਮਾਰੇ ਹਾਲਤ ਹੋਰ ਖਰਾਬ ਹੋ ਰਹੀ ਸੀ। ਫਿਰ ਅਰਮਾਨ ਨੂੰ ਇੱਕ ਆਵਾਜ਼ ਸੁਣਾਈ ਦਿੱਤੀ। ਇਹ ਝਾਂਜਰਾਂ ਦੀ ਆਵਾਜ਼ ਕਿੱਥੋਂ ਆ ਰਹੀ ਹੈ? ਝਾਂਜਰਾਂ ਦੀ ਆਵਾਜ਼ ਸੁਣ ਕੇ ਅਰਮਾਨ ਗੱਡੀ ਤੋਂ ਬਾਹਰ ਚਾਰੇ ਪਾਸੇ ਦੇਖਣ ਲੱਗਿਆ। ਉਹਨੂੰ ਪਤਾ ਨਹੀਂ ਚੱਲ ਰਿਹਾ ਸੀ ਕਿ ਆਵਾਜ਼ ਕਿੱਥੋਂ ਆ ਰਹੀ ਹੈ ਅਤੇ ਉੱਥੇ ਹੀ ਝਾਂਜਰਾਂ ਦੀ ਆਵਾਜ਼ ਹੋਰ ਤੇਜ਼ ਹੋ ਰਹੀ ਸੀ। ਅਤੇ ਉਦੋਂ ਹੀ ਅਚਾਨਕ ਅਰਮਾਨ ਨੇ ਆਪਦੇ ਸਾਹਮਣੇ ਇੱਕ ਲਾਲ ਸਾਇਆ ਦੇਖਿਆ ਜਿਸ ਨੂੰ ਦੇਖ ਕੇ ਉਹਦੀਆਂ ਸਾਹਾਂ ਰੁਕ ਗਈਆਂ ਅਤੇ ਉਹ ਪਸੀਨੇ ਨਾਲ ਭਿੱਜ ਗਿਆ। ਕੌਣ ਹੈ ਤੂੰ? ਛੱਡ ਦੇ ਮੈਨੂੰ, ਜਾਣ ਦੇ। ਮੈਨੂੰ ਛੱਡ ਦੇ, ਮੈਨੂੰ ਮਾਫ ਕਰ ਦੇ। ਮੈਂ ਤੇਰੀ ਸੱਚਾਈ ਨਹੀਂ ਮੰਨੀ, ਮੈਂ ਇੱਥੇ ਕਦੇ ਵੀ ਨਹੀਂ ਆਊਂਗਾ। ਮੈਨੂੰ ਨਾ ਮਾਰ, ਤੇਰੀ ਮੌਤ ਤਾਂ ਪੱਕੀ ਹੈ। ਨਹੀਂ, ਮੈਂ ਮਰਨਾ ਨਹੀਂ ਚਾਹੁੰਦਾ। ਅੱਜ ਨਹੀਂ ਤਾਂ ਕੱਲ ਤੇਰੀ ਮੌਤ ਤਾਂ ਪੱਕੀ ਹੈ। ਮੈਂ ਮਰਨਾ ਨਹੀਂ ਚਾਹੁੰਦਾ। ਇੱਕ ਸ਼ਰਤ ਤੇ ਮੈਂ ਤੈਨੂੰ ਜਾਣ ਦਊਂਗੀ। ਕੀ? ਜੇ ਤੂੰ ਕਿਸੇ ਨੂੰ ਮੇਰੀ ਸੱਚਾਈ ਦੱਸੀ ਜਾਂ ਮੇਰੀ ਕਹਾਣੀ ਕਿਸੇ ਨੂੰ ਵੀ ਸੁਣਾਈ, ਫਿਰ ਮੈਂ ਤੈਨੂੰ ਉਸੇ ਸਮੇਂ ਮਾਰ ਦਊਂਗੀ। ਮਤਲਬ? ਤੂੰ ਮੇਰੇ ਬਾਰੇ 'ਚ ਕਿਸੇ ਨੂੰ ਵੀ ਨਹੀਂ ਦੱਸੇਗਾ। ਮੈਂ ਵਾਅਦਾ ਕਰਦਾ ਹਾਂ, ਮੈਂ ਕਿਸੇ ਨੂੰ ਵੀ ਤੇਰੇ ਬਾਰੇ 'ਚ ਨਹੀਂ ਦੱਸੂੰਗਾ। ਚੁੜੈਲ ਦੀ ਸੱਚਾਈ 'ਤੇ ਅਰਮਾਨ ਨੂੰ ਭਰੋਸਾ ਨਹੀਂ ਸੀ ਪਰ ਉਹਨੂੰ ਆਪਦੇ ਸਾਹਮਣੇ ਦੇਖ ਕੇ ਉਹਨੂੰ ਪਿੰਡ ਆਲੇ ਦੀ ਗੱਲ 'ਤੇ ਵਿਸ਼ਵਾਸ ਹੋ ਗਿਆ। ਉਸ ਕਾਲੀ ਰਾਤ ਤੋਂ ਬਾਅਦ ਅਰਮਾਨ ਕਦੇ ਉਸ ਜੰਗਲ ਦੇ ਵਿੱਚ ਨਹੀਂ ਗਿਆ
ਅਤੇ ਨਾ ਹੀ ਕਿਸੇ ਹੋਰ ਨੂੰ ਉੱਥੇ ਜਾਣ ਦੇ ਬਾਰੇ ਸਲਾਹ ਦਿੱਤੀ। ਹੁਣ ਇਸ ਗੱਲ ਨੂੰ ਵੀ ਸਾਰਿਆਂ ਤੋਂ ਲੁਕੋ ਕੇ ਰੱਖਿਆ। ਇਸ ਗੱਲ ਨੂੰ 5 ਸਾਲ ਹੋ ਗਏ, ਅੱਜ ਤੱਕ ਨਾ ਹੀ ਮੈਂ ਉੱਥੇ ਗਿਆ ਅਤੇ ਨਾ ਹੀ ਕਿਸੇ ਨੂੰ ਇਹ ਗੱਲ ਦੱਸੀ। ਉਸ ਚੁੜੈਲ ਨੇ ਉਸ ਤੋਂ ਬਾਅਦ ਮੇਰਾ ਪਿੱਛਾ ਛੱਡ ਦਿੱਤਾ, ਇਸ ਲਈ ਤੈਨੂੰ ਸਾਰੀ ਗੱਲ ਦੱਸ ਰਿਹਾ ਹਾਂ। ਪਰ ਉਹਨੇ ਤਾਂ ਤੁਹਾਨੂੰ ਕਿਸੇ ਨੂੰ ਵੀ ਨਾ ਦੱਸਣ ਦੇ ਲਈ ਕਿਹਾ ਸੀ। ਹਾਂ, ਪਰ ਤੂੰ ਤਾਂ ਤੇਰੀ ਪਤਨੀ ਹਾਨਾ ਤੂੰ ਮੈਂ ਕਿਹਾ ਸੀ ਨਾ ਮੇਰੇ ਬਾਰੇ ਚ ਕਿਸੇ ਨੂੰ ਵੀ ਬੋਲਣਾ ਮਨਾ ਹੈ। ਮੈਨੂੰ ਮਾਫ ਕਰ ਦੇ, ਹੁਣ ਤੇਰੀ ਮੌਤ ਤਾਂ ਪੱਕੀ ਹੈ ਅਰਮਾਨ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸਭ ਤੋਂ ਪਹਿਲਾਂ ਸਾਡੇ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਤੇ ਬੈੱਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ।